ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਆਪਾਂ ਦੇਖ ਹੀ ਰਹੇ ਹਾਂ ਨਾ, ਬਰਸਾਤਾਂ ਦਾ ਮੌਸਮ ਚੱਲ ਰਿਹਾ ਹੈ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਤੇ ਇਸ ਨਾਲ ਜਿਹੜਾ ਨਾਲੀਆਂ ਦਾ ਪਾਣੀ ਹੈ ਉਹ ਬਾਰਿਸ਼ ਦਾ ਪਾਣੀ ਮਤਲਬ ਗਲੀਆਂ ਵਿੱਚ ਫਿਰ ਰਿਹਾ ਤੇ ਸਾਨੂੰ ਮਜਬੂਰੀ ਬਸ ਉਹਦੇ ਵਿੱਚ ਚੱਲਣਾ ਪੈ ਰਿਹਾ, ਬੱਚਿਆਂ ਨੂੰ ਚੱਲਣਾ ਪੈ ਰਿਹਾ ਹੈ। ਸੋ ਪੇਟ 'ਚ ਇਨਫੈਕਸ਼ਨਸ ਹੋ ਰਹੀਆਂ ਨੇ, ਵੋਮਟਿੰਗ, ਲੂਜ਼ ਮੋਸ਼ਨਸ, ਹੈ ਨਾ, ਬੁਖਾਰ ਚੜ ਰਿਹਾ ਬੱਚਿਆਂ ਨੂੰ। ਤੇ ਇਸ ਲਈ ਤੁਸੀਂ ਕੀ ਕਰ ਸਕਦੇ ਹੋ, ਜੇ ਬਾਈ ਚਾਂਸ ਕੁਛ ਇੱਦਾਂ ਦੀ ਪ੍ਰੋਬਲਮ ਹੁੰਦੀ ਹੈ, ਕੋਈ ਵੀ ਚੀਜ਼ ਬਿਲਕੁਲ ਪਾਣੀ ਵੀ ਨਹੀਂ ਹਜਮ ਆ ਰਿਹਾ, ਬਹੁਤ ਜ਼ਿਆਦਾ ਪ੍ਰੋਬਲਮ ਵੱਧ ਗਈ ਹੈ, ਬੁਖਾਰ ਬਹੁਤ ਜ਼ਿਆਦਾ ਉਤਰ ਨਹੀਂ ਰਿਹਾ, ਤੁਸੀਂ ਕੀ ਕਰਨਾ ਹੈ, ਇੱਕ ਚੀਜ਼ ਲੈਣੀ ਹੈ ਜੋ ਕਿ ਪ੍ਰੋਪਰ, ਜਿਸ ਨੂੰ ਕੰਪਲੀਟ ਫੂਡ ਮੰਨਿਆ ਜਾਂਦਾ ਹੈ, ਜਿਸ ਵਿੱਚ ਤੁਹਾਨੂੰ ਮਿਨਰਲਸ, ਵਿਟਾਮਿਨਸ, ਹੈ ਨਾ, ਤੇ ਫੈਟ ਵਗੈਰਾ ਹਰ ਇੱਕ ਚੀਜ਼ ਤੁਹਾਨੂੰ ਉਹਦੇ ਵਿੱਚ ਮਿਲ ਜਾਣੀ ਹੈ। ਉਹ ਹੈ ਜੀ ਨਾਰੀਅਲ ਵਾਟਰ, ਨਾਰੀਅਲ ਦਾ, ਕੋਕੋਨਟ ਦਾ ਪਾਣੀ। ਉਹ ਤੁਸੀਂ ਸਵੇਰ ਤੋਂ ਸ਼ੁਰੂ ਕਰਕੇ ਸ਼ਾਮ ਦੇ 5 ਵਜੇ ਤੋਂ ਪਹਿਲਾਂ ਪਹਿਲਾਂ ਲੈਣਾ ਹੈ। ਤੁਸੀਂ ਜਿਵੇਂ 50 ਕਿਲੋ ਦੇ ਹੋ ਤਾਂ 5-6 ਗਲਾਸ ਲੈ ਸਕਦੇ ਹੋ, ਜੇ 70 kg ਦੇ ਹੋ ਤਾਂ ਤੁਸੀਂ 7-8 ਗਲਾਸ ਲੈ ਸਕਦੇ ਹੋ ਦਿਨ ਵਿੱਚ। ਉਸ ਨੂੰ ਇੱਕਦਮ ਨਹੀਂ ਪੀਣਾ, ਉਸ ਨੂੰ 10 ਮਿੰਟ ਇੱਕ ਗਲਾਸ ਪੀਣ ਤੇ ਤੁਸੀਂ ਲਾਉਣੇ ਹੈ। ਤੇ ਇਹ ਇੰਨੀ ਕਮਾਲ ਦੀ ਚੀਜ਼ ਹੈ, ਪੇਟ ਵਿੱਚ ਤੁਹਾਡੇ ਨਹੀਂ ਕੁਝ ਹਜ਼ਮ ਆ ਰਿਹਾ, ਇਹ ਪੇਟ ਨੂੰ ਮਤਲਬ ਹੈਵੀ ਨਹੀਂ ਕਰਦਾ, ਬਹੁਤ ਹਲਕਾ ਹੈ, ਤੁਹਾਨੂੰ ਡਾਈਜੈਸਟ ਕਰਨ ਵਿੱਚ ਬਹੁਤ ਈਜ਼ੀ ਰਹਿਣਾ ਹੈ ਨਾ। ਤੇ ਇਹ ਤੁਸੀਂ ਲੈ ਕੇ ਦੇਖੋ, ਅਜਮਾ ਕੇ ਦੇਖੋ, ਤੁਹਾਨੂੰ ਇੰਨਾ ਕਮਾਲ ਦਾ ਰਿਜ਼ਲਟ ਮਿਲੇਗਾ। ਤੁਹਾਨੂੰ ਹੋਰ ਕੁਝ ਲੈਣ ਦੀ ਲੋੜ ਨਹੀਂ, ਕੁਝ ਖਾਣ ਦੀ ਜ਼ਰੂਰਤ ਨਹੀਂ, ਇਹ ਚੀਜ਼ ਕਰਕੇ ਦੇਖੋ। ਧੰਨਵਾਦ ਜੀ।